इंट्रोडक्शन पैरा लिखो बेटे मनजीत जगजीत। इंट्रोडक्शन पैरे नू कहने आ जान पछाण जां भूमिका। मनुख इस संसार विच सब तो श्रेष्ठ जीव है, परमात्मा दी सब तो अनमोल दात है, श्रेष्ठ जीव है। जां जे श्रेष्ठ जीव नहीं लिखना, अनमोल दात है। मनुख इस संसार विच आके अपने असली मकसद नू भुल गया। मनुख इस संसार विच आके अपने असली मकसद नू भुल के, असली मकसद मंतव नू भुल के दुनियावी पदार्थां विच जां दुनियावी मोह माया, दुनियावी पदार्थां जां मोह माया दुनियावी पदार्थां विच घिर के दुनियावी मोह माया विच फस के मानसिक तनाव दा शिकार हो जांदा है। इस चक्कर दे विच उसका अपने मन ते काबू नहीं रहिंदा। मानसिक तनाव दा शिकार होके उसका मन ते काबू नहीं रहिंदा। मन ते काबू ना रहना मीन्स मन भटकदा रहिंदा है, ये भी लिख सकते हो। काबू दी थां ते मन भटकना भी लिख सकते हो। मन भटकदा रहिंदा है, मन एकाग्र नहीं रहिंदा, एकाग्र चेत नहीं रहिंदा, मन भटकदा रहिंदा है। गुरु साहिब फरमांदे हां जिस इंसान ने मन ते काबू कर लिया उसने संसार ते जित हासिल कर ली। गुरु साहिब समझांदे हन कि जिस इंसान ने अपने मन नू काबू कर लिया वह संसार नू काबू कर लैंदा है, संसार ते जित हासिल कर लैंदा है। जेड़ा इंसान मन नू काबू कर लैंदा है वह संसार ते जित हासिल कर लैंदा है। मीन जित हासिल करना, संसार उसकी प्रशंसा करता है, संसार उसनू अपना आदर्श मनदा है, संसार उसनू अपना पैरोकार मनदा है। क्लियर? फॉर एग्जाम्पल स्टूडेंट लाइफ विच ही जिहड़े बच्चे एकाग्र मन नाल पढ़ते हैं बाकी बच्चों नू उस तो उन्हां बच्चों तो इंस्पीरेशन मिलती है कि जिहड़े बच्चे एकाग्र चित होके पढ़ते ने जिन्हां दा मन ते काबू हुंदा है उन्हां दा रिजल्ट भी 100% दिंदे ने। स्टूडेंट लाइफ तो ही स्टार्ट हो जांदा है इंसान दा मन ते काबू करना। यह मन ते काबू करना, मिठास ते निम्रता धारण करना, एक चुप ते सौ सुख, यह सारिया दा इको ही मंतव है कि इस संसार विच आके बोलबाणी किस तरह रखनी है, एकाग्र चित होके काम करना ते अपनियां इच्छावां नूं वधाउणा नहीं है। इच्छावां नूं लालसावां नूं वधाउणा मीन्स मन दा बेकाबू होना। मन कदों भटकदा है ध्यान नाल समझो, मन कदों भटकदा है जदों असी अपनी हैसियत अनुसार नहीं दूजियां दी देखा देखी मन दीयां इच्छावां नूं वधा लैंदे हां कि साडे कोल इक चीज़ है, नहीं साडे कोल इस तों वधिया कार होनी चाहीदी है। जे साडे गुआंढियां दे कोल वधिया बंगला है, वधिया कार है, उन्हां वल देख के अपने मन नूं दुखी करना। कोई बच्चा होशियार है उन्नू देख के मन नूं दुखी करना, ये नहीं है उहदे वांग बनना, इहनू कहिंदे आ मन दा भटकना। ठीक है? फिर गुरबाणी विच गुरु नानक देव जी दी इह तुक है
ਇਹ ਤੁਕ ਕਿਸਦੀ ਹੈ? ਗੁਰੂ ਨਾਨਕ ਦੇਵ ਜੀ ਦੀ। ਅਗਲਾ ਪੈਰਾ ਸਟਾਰਟ ਕਰਨਾ ਹੈ ਤੁਕ ਦਾ ਅਰਥ। ਨੈਕਸਟ ਲਿਖੋ ਤੁਕ ਦਾ ਅਰਥ। ਤੁਕ ਦਾ ਅਰਥ ਜਾਂ ਕੱਲਾ ਵੀ ਅਰਥ ਲਿਖ ਸਕਦੇ ਹੋ। ਮਨ ਜਿੱਤੇ ਜਗਜੀਤ, ਮਨ ਜਿੱਤੇ ਜਗਜੀਤ ਤੁਕ ਗੁਰੂ ਨਾਨਕ ਦੇਵ ਜੀ ਦੀ ਉਚਾਰੀ ਹੋਈ ਹੈ। ਤੁਹਾਨੂੰ ਸਭ ਨੂੰ ਪਤਾ ਗੁਰੂ ਨਾਨਕ ਦੇਵ ਜੀ ਸਿੱਖਾਂ ਦੇ ਪਹਿਲੇ ਗੁਰੂ ਹੋਏ ਨੇ। ਮੀਨਸ ਇਹ ਗੁਰਬਾਣੀ ਹੈ। ਆਪਾਂ ਜਦੋਂ ਗੁਰਬਾਣੀ ਪੜਾਂਗੇ ਤਾਂ ਸਾਡੀ ਜੀਵਨ ਜਾਂਚ ਵੀ ਓਦਾਂ ਹੀ ਬਣਨੀ ਹੈ ਕਿ ਅਸੀਂ ਆਪਣੇ ਮਨ ਤੇ ਕਾਬੂ ਕਰਨਾ। ਸੈਕਿੰਡ ਪੈਰਾ ਹੈ ਬੇਟੇ ਤੁਕ ਦਾ ਅਰਥ। ਮਨ ਜਿੱਤੇ ਜਗਜੀਤ, ਇਹੀ ਵਰਡਿੰਗ ਲਿਖੋ, ਮਨ ਜਿੱਤੇ ਜਗਜੀਤ ਸਿੰਗਲ ਕੌਮੀਅਤ ਤੁਕ ਗੁਰੂ ਨਾਨਕ ਦੇਵ ਜੀ ਦੀ ਉਚਾਰੀ ਹੋਈ। ਇਸ ਤਰ੍ਹਾਂ ਸਮਝਣਾ ਕਿ ਤੁਹਾਨੂੰ ਲਰਨ ਨਾ ਕਰਨਾ ਪਵੇ। ਇਹ ਆਪਣੀ ਸਮਝ ਨਾਲ ਲਿਖਣ ਵਾਲਾ ਲੇਖ ਹੈ, ਸਿਰਫ ਸਮਝਣਾ ਹੈ ਗੁਰਬਾਣੀ ਸਾਨੂੰ ਕੀ ਸਮਝਾ ਰਹੀ ਹੈ। ਮਨ ਜਿੱਤੇ ਜਗਜੀਤ, ਮਨ ਜਿੱਤੇ ਜਗਜੀਤ ਤੁਕ ਗੁਰੂ ਨਾਨਕ ਦੇਵ ਜੀ ਦੀ ਉਚਾਰੀ ਹੋਈ ਹੈ। ਗੁਰੂ ਨਾਨਕ ਦੇਵ ਜੀ ਦੀ ਉਚਾਰੀ ਹੈ, ਇਹ ਉਹਨਾਂ ਦੀ ਬਾਣੀ ਜਪਜੀ ਸਾਹਿਬ ਦੀ ਤੁਹਾਡੀ ਬੁੱਕ ਵਿੱਚ ਦਿੱਤਾ ਹੋਇਆ ਲੇਖ ਇੱਕ ਵਾਰੀ ਚੰਗੀ ਤਰ੍ਹਾਂ ਰੀਡ ਕਰ ਲੈਣਾ। ਇਹ ਤੁਕ ਉਹਨਾਂ ਦੀ ਪ੍ਰਸਿੱਧ ਬਾਣੀ ਜਿਹਦੇ ਚੋਂ ਆਪਾਂ ਮੂਲ ਮੰਤਰ ਰੋਜ਼ ਕਰਦੇ ਹਾਂ ਏਕ ਓਂਕਾਰ ਸਤਨਾਮ, ਕਿਹੜੀ ਬਾਣੀ ਹੈ? ਜਪਜੀ ਸਾਹਿਬ ਦੀ। ਗੁਰੂ ਨਾਨਕ ਦੇਵ ਜੀ ਦੀ ਪ੍ਰਸਿੱਧ ਬਾਣੀ ਜਪਜੀ ਸਾਹਿਬ। ਜਪਜੀ ਸਾਹਿਬ ਦੀ ਕਿੰਨਵੀਂ ਪੌੜੀ ਹੈ? ਸਤਾਈਵੀਂ ਪੌੜੀ ਹੈ, ਸਤਾਈਵੀਂ ਪੌੜੀ ਹੈ। ਦੇਖੋ ਜਿਹੜੀ ਬਾਣੀ ਹੈ ਗੁਰੂ ਨਾਨਕ ਦੇਵ ਜੀ ਦੀ ਜਪਜੀ ਸਾਹਿਬ ਜਿਹਦਾ ਆਪਾਂ ਮੂਲ ਮੰਤਰ ਉਚਾਰਦੇ ਹਾਂ ਰੋਜ਼, ਉਸ ਦੀਆਂ 38 ਪੌੜੀਆਂ ਨੇ। ਉਹਨਾਂ ਵਿੱਚੋਂ ਸਤਾਈਵੀਂ ਪੌੜੀ ਵਿੱਚ ਇਹ ਸ਼ਬਦ ਆਉਂਦਾ ਹੈ ਮਨ ਜਿੱਤੇ ਜਗਜੀ, ਠੀਕ ਹੈ? ਜਿਸ ਦਾ ਅਰਥ ਹੈ, ਹੁਣ ਅਰਥ ਲਿਖੋ। 38 ਪੌੜੀਆਂ ਨੇ ਜਿਹਦੇ ਵਿੱਚੋਂ ਸਤਾਈਵੀਂ ਪੌੜੀ ਤੇ ਇਹ ਸ਼ਬਦ ਆਉਂਦਾ ਹੈ, ਸਤਾਈਵੀਂ 27 ਨੰਬਰ ਤੇ। ਜਿਸ ਦਾ ਅਰਥ ਹੈ ਕਿ ਜਿਹੜਾ ਇਨਸਾਨ ਆਪਣੇ ਮਨ ਤੇ ਕਾਬੂ ਪਾ ਲੈਂਦਾ ਹੈ, ਆਪਣੇ ਮਨ ਤੇ ਕਾਬੂ ਪਾ ਲੈਂਦਾ ਹੈ ਉਹ ਸਾਰੀ ਦੁਨੀਆ ਤੇ ਦੁਨੀਆ ਲਿਖ ਲਓ, ਸੰਸਾਰ ਲਿਖ ਲਓ। ਜੱਗ ਦਾ ਮਤਲਬ ਹੈ ਸੰਸਾਰ ਜਾਂ ਦੁਨੀਆ। ਜੱਗ ਦਾ ਮਤਲਬ ਕੀ ਹੈ? ਸੰਸਾਰ ਜਾਂ ਦੁਨੀਆ। ਜਿਹੜਾ ਇਨਸਾਨ, ਜਿੱਤ ਦਾ ਮਤਲਬ ਹੈ ਕਾਬੂ। ਜਿਹੜਾ ਮਨੁੱਖ ਇਨਸਾਨ ਦੀ ਥਾਂ ਤੇ ਮਨੁੱਖ ਲਿਖ ਸਕਦੇ ਹੋ, ਜਿਹੜਾ ਜੀਵ ਲਿਖ ਸਕਦੇ ਹੋ, ਜਿਹੜਾ ਸੰਸਾਰਕ ਜੀਵ, ਅਸੀਂ ਸਾਰੇ ਸੰਸਾਰਕ ਜੀਵ ਆਤਮਾਵਾਂ, ਠੀਕ ਹੈ? ਜਿਹੜਾ ਜੀਵ ਆਪਣੇ ਮਨ ਤੇ ਕਾਬੂ ਪਾ ਲੈਂਦਾ ਹੈ ਉਹ ਦੁਨੀਆ ਤੇ ਜਿੱਤ ਹਾਸਲ ਕਰਨ ਦੇ ਸਮਰੱਥ ਹੋ ਜਾਂਦਾ ਹੈ, ਜਿੱਤ ਹਾਸਲ ਕਰ ਸਕਦਾ ਹੈ। ਇਹ ਹੁਣ ਤੁਹਾਡੀ ਵਰਡਿੰਗ ਹੈ, ਜੋ ਤੁਸੀਂ ਲਿਖਣਾ ਚਾਹੋ ਲਿਖ ਸਕਦੇ ਹੋ। ਦੁਨੀਆ ਨੂੰ ਜਿੱਤਣ ਦੇ ਸਮਰੱਥ ਹੋ ਸਕਦਾ ਹੈ, ਦੁਨੀਆ ਨੂੰ ਜਿੱਤ ਸਕਦਾ ਹੈ। ਇਹ ਇੱਕ ਅਟਲ ਸੱਚਾਈ ਹੈ, ਇਹ ਇੱਕ ਅਟਲ ਸੱਚਾਈ ਹੈ। ਹੁਣ ਅੱਗੇ ਲਿਖੋ ਮਨ ਕੀ ਹੈ। ਥਰਡ ਹੈ ਮਨ ਕੀ ਹੈ। ਮਨ ਕੀ ਹੈ? ਕੋਈ ਦੱਸ ਸਕਦਾ ਮਨ ਕੀ ਹੈ? ਮਨ ਸਾਨੂੰ ਦਿਖਾਈ ਦਿੰਦਾ, ਪਹਿਲੇ ਤਾਂ ਇਹ ਦੱਸੋ। ਨਹੀਂ, ਸਭ ਤੋਂ ਪਹਿਲਾਂ ਲਿਖੋ ਮਨ ਇੱਕ ਸੂਖਮ ਵਸਤੂ ਹੈ, ਸੂਖਮ ਵਸਤੂ ਹੈ ਜਿਸ ਨੂੰ ਛੂ ਨਹੀਂ ਸਕਦੇ, ਠੀਕ ਹੈ? ਜੋ ਕਿ ਦਿਖਦਾ ਨਹੀਂ ਹੈ। ਮਨ ਇੱਕ ਸੂਖਮ ਵਸਤੂ ਹੈ, ਸਰੀਰ ਦਾ ਸੂਖਮ ਅੰਗ ਹੈ। ਜਿਸ ਵਿੱਚ ਸਭ ਕੁਛ ਅਨੁਭਵ ਹੁੰਦਾ ਹੈ, ਮਹਿਸੂਸ ਹੁੰਦਾ ਹੈ। ਇਹ ਮਨੁੱਖੀ ਸਰੀਰ ਦੀਆਂ ਕਿਰਿਆਵਾਂ ਨੂੰ ਚਲਾਉਂਦਾ ਹੈ। ਇਹ ਮਨੁੱਖੀ
ਮਨੁੱਖੀ ਸਰੀਰ ਦੀਆਂ ਕਿਰਿਆਵਾਂ ਨੂੰ ਸਰੀਰਕ ਢਾਂਚੇ ਨੂੰ ਚਲਾਉਂਦਾ ਹੈ। ਸਭ ਕੁਝ ਅਨੁਭਵ ਹੁੰਦਾ ਹੈ। ਇਸਦਾ ਟਿਕਾਣਾ ਕਿੱਥੇ ਹੁੰਦਾ? ਦਿਮਾਗ ਵਿੱਚ। ਇਸਦਾ ਟਿਕਾਣਾ ਦਿਮਾਗ ਵਿੱਚ ਹੁੰਦਾ ਹੈ। ਇਹ ਸਰੀਰਕ ਕਿਰਿਆਵਾਂ ਨੂੰ ਚਲਾਉਂਦਾ ਹੈ। ਸਰੀਰਕ ਕਿਰਿਆਵਾਂ ਨਹੀਂ ਲਿਖਣਾ, ਸਰੀਰਕ ਢਾਂਚੇ ਨੂੰ ਚਲਾਉਂਦਾ ਹੈ। ਇਹ ਇਸਦਾ ਟਿਕਾਣਾ ਦਿਮਾਗ ਵਿੱਚ ਹੁੰਦਾ ਹੈ। ਦਿਮਾਗ ਸੋਚਣ ਸਮਝਣ ਦਾ ਕੰਮ ਕਰਦਾ ਹੈ। ਇਸਦਾ ਟਿਕਾਣਾ ਦਿਮਾਗ ਵਿੱਚ ਹੁੰਦਾ ਹੈ। ਮਨ ਨੂੰ ਮਨ ਅੱਖਾਂ ਨੂੰ ਵੇਖਣ, ਕੰਨਾਂ ਨੂੰ ਸੁਣਨ, ਮਨ ਇਹ ਪੰਜ ਗਿਆਨ ਇੰਦਰੀਆਂ ਨੇ ਸਾਡੀਆਂ, ਉਹਨਾਂ ਦੇ ਅਨੁਸਾਰ ਮਨ ਹੈ, ਮਨ ਚੱਲਦਾ ਹੈ। ਮਨ ਅੱਖਾਂ ਨੂੰ ਦੇਖਣ, ਕੰਨਾਂ ਨੂੰ ਸੁਣਨ, ਨੱਕ ਨੂੰ ਸੁੰਘਣ ਸਮੈਲ ਕਰਨ। ਮਨ ਅੱਖਾਂ ਨੂੰ ਦੇਖਣ, ਇਹ ਸਾਡੀਆਂ ਪੰਜ ਗਿਆਨ ਇੰਦਰੀਆਂ ਕਿਹੜੀਆਂ ਕਿਹੜੀਆਂ ਨੇ? ਪੰਜ ਗਿਆਨ ਇੰਦਰੀਆਂ ਕਿਹੜੀਆਂ ਨੇ ਬੇਟੇ? ਅੱਖਾਂ, ਕੰਨ, ਨੱਕ, ਜੇਬਾ ਤੇ ਹੱਥ, ਜਿਹਨਾਂ ਨਾਲ ਅਸੀਂ ਕੰਮ ਕਰਦੇ ਹਾਂ। ਜੇਬਾ ਮੀਨਸ ਜੀਭ, ਜਿੱਥੋਂ ਅਸੀਂ ਬੋਲ ਬਾਣੀ ਬੋਲਦੇ ਹਾਂ, ਠੀਕ ਹੈ, ਜਿਹੜੀ ਕਈਆਂ ਦੀ ਕੈਂਚੀ ਦੀ ਤਰ੍ਹਾਂ ਚੱਲਦੀ ਹੈ, ਜਿਹੜੀ ਨਹੀਂ ਚੱਲਣੀ ਚਾਹੀਦੀ, ਜਿਹੜੀ ਕਿ ਦੂਜਿਆਂ ਨੂੰ ਦੁੱਖ ਦਿੰਦੀ ਆ, ਹਰਟ ਕਰਦੀ ਹੈ, ਠੀਕ ਹੈ। ਮਨ ਅੱਖਾਂ ਨੂੰ ਦੇਖਣ, ਕੰਨਾਂ ਨੂੰ ਸੁਣਨ, ਨੱਕ ਨੂੰ ਸੁੰਘਣ, ਹੱਥਾਂ ਨੂੰ ਕੰਮ ਕਰਨ, ਹੱਥਾਂ ਨੂੰ ਕੰਮ ਕਰਨ, ਪੈਰਾਂ ਨੂੰ ਚੱਲਣ, ਜੀਭ ਨਾਲ ਬੋਲਣ ਦੀ ਸ਼ਕਤੀ ਪ੍ਰਦਾਨ ਕਰਦਾ ਹੈ। ਪੰਜ ਗਿਆਨ ਇੰਦਰੀਆਂ ਨੂੰ ਸ਼ਕਤੀ ਦਿੰਦਾ ਹੈ। ਜੀਭ ਨੂੰ ਬੋਲਣ, ਹੱਥਾਂ ਪੈਰਾਂ ਨਾਲ ਕੰਮ ਕਰਨ ਤੇ ਚੱਲਣ ਦੀ ਸ਼ਕਤੀ ਪ੍ਰਦਾਨ ਕਰਦਾ ਹੈ। ਪੈਰਾਂ ਨੂੰ ਚੱਲਣ ਦੀ, ਕੰਮ ਕਰਨ ਲਈ ਹੱਥਾਂ ਨੂੰ ਸ਼ਕਤੀ ਪ੍ਰਦਾਨ ਕਰਦਾ ਹੈ। ਸ਼ਕਤੀ ਪ੍ਰਦਾਨ ਕਰਦਾ ਹੈ। ਨੈਕਸਟ ਲਿਖੋ, ਮਨ ਦੀ ਚੰਚਲਤਾ। ਮਨ ਦੀ ਚੰਚਲਤਾ, ਨੈਕਸਟ ਹੈਡਿੰਗ, ਮਨ ਦੀ ਚੰਚਲਤਾ। ਮਨ ਦੀ ਚੰਚਲਤਾ, ਮਨ ਇੱਕ ਚੰਚਲ ਚੀਜ਼ ਹੈ ਜੋ ਕਦੀ ਵਿਹਲਾ ਨਹੀਂ ਬੈਠਦਾ। ਸਿਰਫ ਮੇਨ ਪੁਆਇੰਟਸ ਲਿਖ ਲਓ ਤੇ ਸਮਝ ਲਓ ਲੇਖ। ਮਨ ਇੱਕ ਚੰਚਲ ਵਸਤੂ ਹੈ ਜੋ ਕਿ ਕਦੇ ਵਿਹਲਾ ਨਹੀਂ ਬੈਠਦਾ। ਇਸ ਦੇ ਅੰਦਰ ਹੁਣ ਸਾਰਾ ਲਿਖਣਾ ਜ਼ਰੂਰੀ ਨਹੀਂ ਹੈ, ਮੇਨ ਪੁਆਇੰਟਸ ਨੋਟ ਕਰ ਲਓ। ਚਲੋ ਲਿਖਣਾ ਤਾਂ ਐਜ਼ ਯੂ ਵਿਸ਼। ਮਨ ਇੱਕ ਚੰਚਲ ਵਸਤੂ ਹੈ, ਜਿੰਨਾ ਲਿਖ ਲੋਗੇ ਓਨਾ ਹੀ ਲਰਨ ਕਰਨਾ ਕਾਫੀ ਹੈ, ਜ਼ਿਆਦਾ ਲੈਂਥੀ ਵੀ ਨਹੀਂ ਕਰਨਾ। ਜੋ ਕਦੀ ਵਿਹਲਾ ਨਹੀਂ ਬੈਠਦਾ, ਚੰਚਲ ਵਸਤੂ ਹੈ ਜੋ ਕਦੀ ਵਿਹਲਾ ਨਹੀਂ ਬੈਠਦਾ। ਮਨ ਦੇ ਅੰਦਰ ਬਹੁਤ ਸਾਰੀਆਂ ਇੱਛਾਵਾਂ, ਸਧਰਾਂ, ਲਾਲਸਾਵਾਂ, ਕੋਈ ਇੱਕ ਵਰਡ ਲਿਖ ਲਓ ਭਾਵੇਂ, ਬਹੁਤ ਸਾਰੀਆਂ ਸਧਰਾਂ, ਇੱਛਾਵਾਂ, ਲਾਲਸਾਵਾਂ ਪਲਦੀਆਂ ਹਨ, ਪੈਦਾ ਹੁੰਦੀਆਂ ਨੇ। ਮਨ ਦੇ ਅੰਦਰ ਬਹੁਤ ਸਾਰੀਆਂ ਇੱਛਾਵਾਂ। ਹੁਣ ਸਾਡਾ ਕਈ ਵਾਰੀ ਮਨ ਕਿੰਨਾ ਕੁਛ ਸੋਚਦਾ ਰਹਿੰਦਾ, ਮੇਰੇ ਕੋਲ ਪੈਸਾ ਹੋਏ, ਕੋਠੀਆਂ ਹੋਣ, ਕਾਰਾਂ ਹੋਣ, ਬੰਗਲੇ ਹੋਣ, ਠੀਕ ਹੈ, ਮੈਂ ਇੱਕ ਲੱਖਪਤੀ ਨਹੀਂ ਕਰੋੜਪਤੀ ਬਣ ਜਾਵਾਂ। ਇਹ ਸਭ ਕੁਛ ਮਨ ਸੋਚਦਾ। ਬਹੁਤ ਸਾਰੀਆਂ ਇੱਛਾਵਾਂ ਸਧਰਾਂ ਪਲਦੀਆਂ ਹਨ, ਬਹੁਤ ਸਾਰੀਆਂ ਇੱਛਾਵਾਂ ਤੇ ਸਧਰਾਂ ਪਲਦੀਆਂ ਹਨ, ਲਾਲਸਾਵਾਂ ਪਲਦੀਆਂ ਹਨ। ਮਨ ਦੇ ਹੁਕਮ ਅਨੁਸਾਰ ਹੀ ਸਾਡੀਆਂ ਇੱਛਾਵਾਂ
ਵੱਧਦੀਆਂ ਜਾਂਦੀਆਂ ਹਨ। ਮਨ ਦੇ ਹੁਕਮ ਅਨੁਸਾਰ ਹੀ ਸਾਡੀਆਂ ਇੱਛਾਵਾਂ ਵੱਧਦੀਆਂ ਜਾਂਦੀਆਂ ਨੇ। ਬਹੁਤ ਸਾਰੀਆਂ ਲਾਲਸਾਵਾਂ ਪਲਦੀਆਂ ਹਨ, ਬਹੁਤ ਸਾਰੀਆਂ ਇੱਛਾਵਾਂ ਪਲਦੀਆਂ ਹਨ, ਮਨ ਦੇ ਹੁਕਮ ਅਨੁਸਾਰ ਹੀ ਸਾਡੀਆਂ ਇੱਛਾਵਾਂ ਵਿੱਚ ਵਾਧਾ ਹੁੰਦਾ ਜਾਂਦਾ ਹੈ, ਵਧਦੀਆਂ ਜਾਂਦੀਆਂ ਹਨ। ਜਦੋਂ ਇੱਛਾਵਾਂ ਦੀ ਪੂਰਤੀ ਨਹੀਂ ਹੁੰਦੀ, ਸਾਡੀ ਮਨ ਦੀ ਇੱਛਾ ਅਨੁਸਾਰ ਇੱਛਾਵਾਂ ਪੂਰੀਆਂ ਨਹੀਂ ਹੁੰਦੀਆਂ, ਤਾਂ ਸਾਡਾ ਮਨ ਕੰਪਲੀਟ ਕਰੋ, ਸਾਡਾ ਮਨ ਦੁਖੀ ਹੁੰਦਾ ਹੈ। ਜਦੋਂ ਸਾਡੀਆਂ ਇੱਛਾਵਾਂ ਪੂਰੀਆਂ ਨਹੀਂ ਹੁੰਦੀਆਂ ਤਾਂ ਮਨ ਦੁਖੀ ਹੁੰਦਾ, ਮਨ ਦੁਖੀ ਹੁੰਦਾ ਹੈ। ਜਦੋਂ ਮਨੁੱਖ ਦੀਆਂ ਇੱਛਾਵਾਂ ਪੂਰੀਆਂ ਨਹੀਂ ਹੁੰਦੀਆਂ, ਜਿਹਨਾਂ ਇੱਛਾਵਾਂ ਦੀ ਪੂਰਤੀ ਉਹ ਕਰਨਾ ਚਾਹੁੰਦਾ, ਉਹ ਇੱਛਾਵਾਂ ਪੂਰੀਆਂ ਨਹੀਂ ਹੁੰਦੀਆਂ ਤਾਂ ਮਨ ਦੁਖੀ ਹੁੰਦਾ। ਇਹ ਤਾਂ ਕਹਿੰਦੇ ਇੱਕ ਵਿਦਵਾਨ ਨੇ ਕਿਹਾ ਕਿ ਇਹ ਤਾਂ ਬਾਂਦਰ ਤੋਂ ਵੀ ਤੇਜ਼ ਦੌੜਦਾ ਮਨ, ਇਹ ਵੀ ਆ ਜਾਏ ਅੱਖ ਦੇ ਫੁਰਨੇ ਵਿੱਚ, ਅੱਖ ਦੇ ਪਲਕਾਰੇ ਵਿੱਚ ਮੈਨੂੰ ਇਹ ਵੀ ਮਿਲ ਜਾਏ, ਇਹ ਵੀ ਮਿਲ ਜਾਏ, ਇੱਦਾਂ ਦੌੜ ਲਾਈ ਹੋਈ ਮਨ ਨੇ। ਨੈਕਸਟ ਹੈ ਮਨ ਉੱਤੇ ਕਾਬੂ ਰੱਖਣਾ। ਨੈਕਸਟ ਪੁਆਇੰਟ, ਮਨ ਤੇ ਕਾਬੂ ਰੱਖਣਾ ਬਹੁਤ ਔਖਾ ਹੈ। ਟਾਈਟਲ ਦਿਓ ਮਨ ਨੂੰ ਕਾਬੂ ਕਰਨਾ, ਮਨ ਨੂੰ ਕਾਬੂ ਪਾਉਣ ਦੀ ਲੋੜ, ਜਾਂ ਮਨ ਨੂੰ ਕਾਬੂ ਕਰਨਾ ਬਹੁਤ ਔਖਾ ਹੈ। ਜ਼ਿੰਦਗੀ ਵਿੱਚ ਦੁੱਖਾਂ ਤੋਂ ਛੁਟਕਾਰਾ ਪਾਉਣ ਲਈ ਮਨ ਨੂੰ ਕਾਬੂ ਕਰਨਾ ਬਹੁਤ ਜ਼ਰੂਰੀ ਹੈ। ਜ਼ਿੰਦਗੀ ਵਿੱਚ ਸਫਲ ਹੋਣ ਲਈ, ਜ਼ਿੰਦਗੀ ਵਿੱਚ ਸਫਲ ਹੋਣ ਲਈ, ਦੁੱਖਾਂ ਤੋਂ ਛੁਟਕਾਰਾ ਪਾਉਣ ਲਈ ਮਨ ਨੂੰ ਕਾਬੂ ਕਰਨਾ ਜ਼ਰੂਰੀ ਹੈ। ਕਿਉਂਕਿ ਇਹ ਮਨੁੱਖੀ ਮਨ ਬਹੁਤ ਜ਼ਰੂਰੀ ਹੈ, ਕਿਉਂਕਿ ਇਹ ਮਨੁੱਖੀ ਮਨ ਸੁੰਦਰ ਮਹਿਲਾਂ ਵਿੱਚ, ਸੁੰਦਰ ਮਹਿਲਾਂ ਵਿੱਚ ਰਹਿਣ ਬਹੁਤ ਜ਼ਰੂਰੀ ਹੈ। ਦੁੱਖਾਂ ਨੂੰ ਛੁਟਕਾਰਾ ਪਾਉਣ ਲਈ ਤੇ ਜ਼ਿੰਦਗੀ ਵਿੱਚ ਸਫਲ ਹੋਣ ਲਈ ਮਨ ਨੂੰ ਕਾਬੂ ਕਰਨਾ ਜ਼ਰੂਰੀ ਹੈ। ਇਹ ਮਨੁੱਖੀ ਮਨ ਹਮੇਸ਼ਾ ਹੀ ਸੁੰਦਰ ਮਹਿਲਾਂ ਦੇ ਸੁਪਨੇ ਦੇਖਦਾ, ਸੁੰਦਰ ਮਹਿਲਾਂ ਵਿੱਚ ਰਹਿਣ ਦੇ ਸੁਪਨੇ ਦੇਖਦਾ। ਚੰਗੀ ਜ਼ਿੰਦਗੀ, ਐਸ਼ ਪ੍ਰਸਤੀ ਵਾਲੀ ਜ਼ਿੰਦਗੀ ਭੋਗਣ ਦੀ ਇੱਛਾ ਰੱਖਦਾ ਹੈ, ਐਸ਼ ਪ੍ਰਸਤੀ ਵਾਲੀ। ਚੰਗੀ ਜ਼ਿੰਦਗੀ, ਸੋਹਣੀ ਜ਼ਿੰਦਗੀ ਭੋਗਣ ਦੀ ਇੱਛਾ ਰੱਖਦਾ ਹੈ ਤੇ ਅਜੇ ਸੁੱਖਾਂ ਨੂੰ ਪ੍ਰਾਪਤ ਕਰਨ ਦੇ ਲਈ, ਅਜਿਹੀ ਐਸ਼ ਨੂੰ ਪ੍ਰਾਪਤ ਕਰਨ ਲਈ ਇਹ ਮਨੁੱਖੀ ਮਨ ਕਈ ਵਾਰ ਚੋਰੀ, ਠੱਗੀ, ਬੇਈਮਾਨੀ ਦਾ ਰਸਤਾ ਫੜ ਲੈਂਦਾ ਹੈ। ਪਤਾ ਹੀ ਹੈ ਨਾ, ਜਦੋਂ ਕਹਿੰਦੇ ਆ ਨਾ ਕਿ ਜਦੋਂ ਇਨਸਾਨ ਦੀ ਇੱਛਾ ਨੇਕ ਕਮਾਈ ਨਾ ਪੂਰੀ ਨਾ ਹੋਵੇ ਤਾਂ ਨਜਾਇਜ਼ ਨਜਾਇਜ਼ ਤਰੀਕੇ ਅਪਣਾਉਂਦਾ, ਕਿਉਂਕਿ ਪੈਸੇ ਦੀ ਦੌੜ ਵਿੱਚ ਸ਼ਾਮਿਲ ਹੋ ਕੇ। ਇਹ ਮਨੁੱਖੀ ਮਨ ਮਹਿਲਾਂ ਵਿੱਚ ਰਹਿਣ ਦੀ ਇੱਛਾ ਰੱਖਦਾ, ਵਧੀਆ ਜ਼ਿੰਦਗੀ, ਸੁਹਾਵਣੀ ਜ਼ਿੰਦਗੀ, ਐਸ਼ ਇਸ਼ਰਤ ਵਾਲੀ ਜ਼ਿੰਦਗੀ ਭੋਗਣ ਦੀ ਭੋਗਣੀ ਚਾਹੁੰਦਾ। ਅਜੇ ਸੁੱਖਾਂ ਦੀ ਪ੍ਰਾਪਤੀ ਲਈ ਉਹ ਕਈ ਵਾਰ ਮਨੁੱਖੀ ਮਨ ਜਾਇਜ਼ ਨਜਾਇਜ਼ ਤਰੀਕੇ ਅਪਣਾਉਂਦਾ। ਸਿੰਪਲ ਇੱਕ ਲਾਈਨ ਲਿਖ ਲਓ, ਜਾਇਜ਼ ਨਜਾਇਜ਼ ਤਰੀਕੇ, ਉਹਦੇ ਵਿੱਚ ਚੋਰੀ, ਠੱਗੀ, ਬੇਈਮਾਨੀ, ਛਲ, ਕਪਟ, ਧੋਖਾ ਫਰੇਬ, ਧੋਖੇਬਾਜ਼ੀਆਂ, ਠੀਕ ਹੈ, ਕਰਦਾ ਹੈ। ਮਨ ਹੀ ਹੈ ਜਿੱਧਰ ਮਨੁੱਖ ਨੂੰ ਲਿਜਾਣਾ ਚਾਹੇ ਲਿਜਾ ਸਕਦਾ ਹੈ। ਨਜਾਇਜ਼ ਇਹ ਮਨ ਹੀ ਹੈ ਮਨੁੱਖ ਨੂੰ ਜਿੱਧਰ ਲਿਜਾਣਾ ਚਾਹੇ ਲਿਜਾ ਸਕਦਾ ਹੈ। ਮਨ ਦੇ ਕਹੇ ਅਨੁਸਾਰ ਹੀ ਕਈ ਵੱਡੇ ਵੱਡੇ ਰਾਜੇ, ਸੂਰਬੀਰ, ਯੋਧੇ, ਬਹਾਦਰ, ਪੀਰ ਫਕੀਰ ਚੱਲਦੇ ਰਹੇ ਹਨ। ਇਹ ਮਨ ਦੇ ਕਹੇ ਅਨੁਸਾਰ ਹੀ
वड़े वड़े राजे, वड़े वड़े राजे, फकीर, पीर फकीर, सूरबीर, बहादुर, साधु आदि चलते रहे हन, चलते हन। और जो कुछ भी करते हन, मन दे बस होके करते हन। राजे होन, वड़े वड़े महापुरख होन, फकीर होन, पीर फकीर होन, साधु संत होन, हर फील्ड विच देख लो, बहादुर सूरबीर योद्धे होन, मन अनुसार चलते हन। और जो कुछ भी करते ने मन दे बस होके करते ने। मन तो मन नु काबू करन तो पावे, मन तो जिया काम ना करवाया जाए जेड़ा दूजा नु दुख ना देवे। मन नु काबू करन तो भाव है मन तो जे काम करवाए जान जेड़े दूजा नु तकलीफ ना देन, दूजा नु दुख कष्ट ना देन। फिर वो की करन, दूजा दा भला सोचन। मन तो जे काम करवाए जान जेड़े सरबत दे भले लई होन, जां ए लिख दो जे किसे नु सरबत दे भले लई होन, दूजा नु दुख तकलीफ ना दित्ती जावे, की कीता जावे सरबत दा भला ते नेकी कीती जावे। अजे मन नु मन काबू करना आखदे हन, जिहदे विच दूसरियां दा की होवे, कल्याण होवे, भला होवे, अपने आप दा भी भला होवे ते दूसरियां दा भी भला होवे। अगे लिखो नेक्स्ट, मन दियां दुख तकलीफां दा कारण, मन दियां दुख तकलीफां दा कारण, ए ऑलरेडी आपां कर चुके हां डिस्कस। दुखां तकलीफां दा कारण ए है कि अपनियां मनुख इच्छावां नूं वधांदा है, संतुष्ट नहीं हुंदा, सैटिस्फाई मीन संतुष्ट नहीं हुंदा। ओ मन दियां इच्छावां नूं अपना गुलाम बना लैंदा है, ਉਹਨਾਂ ਦਾ ਗੁਲਾਮ ਬਣ ਜਾਂਦਾ ਹੈ, ਗੁਲਾਮ ਬਣਾ ਕੇ ਰੱਖਦਾ, ਇਸ ਕਰਕੇ ਦੁੱਖ ਭੋਗਦਾ ਹੈ। ਹੁਣ ਇੱਥੇ ਕੋਟੇਸ਼ਨ ਲਿਖਣੀ ਹੈ, ਕੋਟੇਸ਼ਨ ਲਿਖੋ, ਸੁੱਕੇ ਹੇਤ ਬਹੁਤ ਦੁੱਖ ਪਾਵਤ ਸੇਵ, ਸੁੱਖ ਕੇ ਹੇਤ ਸੁੱਕੇ ਹੇਤ ਬਹੁਤ ਦੁੱਖ ਪਾਵਤ, सुख के हेत बहुत दुख पावत, सेवा करत जन जन की। मैं समझानी है बेटे, इंसान सुखां दी प्राप्ति दी खातर बहुत दुख कष्ट सहारदा है, संघर्ष करदा है, ते दुनिया दी चापलूसी भी करदा है। सेवा करत जन जन की, जन जन मीन हर एक व्यक्ति दी सेवा करनी भी चाहता है, सिर्फ एक अपने सुखां नूं लोचन लई। हुण इंट्रोडक्शन पैरे तो पहला कोटेशन लिखो, मन तू जोत स्वरूप है अपना मूल पहचान। एक कोटेशन तुक दा अर्थ है ना, जिथे उस तो पहला लिखना कि मन जोत है परमात्मा दी, ओनू अपना मूल पहचानना चाहिए। हां जी, मन तू जोत स्वरूप है अपना मूल पहचाने दा भाव समझदे हो, कि मन परमात्मा दी जोत है, ओनू समझना चाहिए किस मकसद लई इत्थे आया। मन तू जोत स्वरूप है अपना मूल पहचान। सेकेंड लास्ट पैरा, मन नू जीतन दे ढंग। हुण मन नू जीतना किवें है, मन नू जीतन दे ढंग। मन नू जीतन दे ढंग, मन नू किवें जीतिया जाए, पहले लाइन लिखो, मन नू किवें जीतिया जाए। बड़ा ही औखा सवाल है, बहुत औखा सवाल है कि मन नू किवें जीतिया जाए, बहुत कठिन है। मन नू जीतन लई साडे महापुरख, साडे साधु संत कठिन तपस्या साध दे रहे ने, घर बार त्याग के जंगलों विच जांदे रहे ने, जंगलों विच तपस्या करदे रहे ने। मन नू जितना बहुत कठिन काम है, मन नू जितन लई साडे जोगी साधु संत महापुरख घर बार त्याग के जंगलों विच जा वसे,
ਬੜੀ ਕਠਿਨ ਤਪੱਸਿਆ ਸਾਦੀ ਜੰਗਲਾਂ ਵਿੱਚ ਜਾ ਵਸੇ ਪਰ ਗੁਰ ਮਨ ਨੂੰ ਜਿੱਤਣ ਦੇ ਢੰਗ ਮਨ ਨੂੰ ਜਿੱਤਣਾ ਬਹੁਤ ਔਖਾ ਹੈ। ਮਨ ਨੂੰ ਜਿੱਤਣ ਲਈ ਸਾਡੇ ਸਾਧੂ ਸਾਂ ਜੋਗੀ ਘਰ ਭਰ ਤਿਆਗ ਕੇ ਜੰਗਲਾਂ ਵਿੱਚ ਆ ਵਸੇ ਪਰ ਗੁਰਮਤਿ ਅਨੁਸਾਰ ਇਹ ਸਭ ਵਿਅਰਥ ਹੈ। ਗੁਰਮਤਿ ਅਨੁਸਾਰ ਗੁਰਬਾਣੀ ਅਨੁਸਾਰ ਇਹ ਸਭ ਵਿਅਰਥ ਹੈ। ਇਸ ਦਾ ਅਸਰ ਸਰੀਰ ਤੇ ਪੈਂਦਾ ਹੈ ਨਾ ਕਿ ਮਨ ਤੇ ਪੈਂਦਾ ਹੈ। ਸਰੀਰ ਨੂੰ ਧੋਣ ਨਾਲ ਮਨ ਦੀ ਮੈਲ ਨਹੀਂ ਉਤਰ ਜਾਂਦੀ। ਸਰੀਰ ਨੂੰ ਧੋਣ ਨਾਲ ਸਰੀਰ ਨੂੰ ਇਸ਼ਨਾਨ ਕਰਾਉਣ ਨਾਲ ਮਨ ਦੀ ਮੈਲ ਨਹੀਂ ਉਤਰ ਜਾਂਦੀ। ਇਹ ਸਾਡੀ ਗੁਰਬਾਣੀ ਕਹਿੰਦੀ ਹੈ। ਠੀਕ ਹੈ, ਗੁਰਬਾਣੀ ਕਹਿੰਦੀ ਹੈ ਇਹ ਸਾਰੇ ਪਖੰਡ ਹਨ। ਅਜਿਹਾ ਕਰਨ ਨਾਲ ਕੋਈ ਮਨ ਤੋਂ ਪਵਿੱਤਰ ਨਹੀਂ ਹੋ ਜਾਂਦਾ। ਮਨ ਤੋਂ ਪਵਿੱਤਰ ਹੋਣ ਲਈ ਮਨ ਤੇ ਕਾਬੂ ਪਾਉਣ ਲਈ ਨੇਕ ਕਿਰਤ ਕਮਾਈ ਕਰਨੀ ਚਾਹੀਦੀ ਹੈ। ਢੰਗੀ ਅਪਣਾਉਣੇ ਚਾਹੀਦੇ ਨੇ, ਨੇਕ ਸੋਚ ਰੱਖਣੀ ਚਾਹੀਦੀ ਹੈ, ਸਭ ਨਾਲ ਪਿਆਰ ਨਾਲ ਬੋਲਣਾ ਚਾਹੀਦਾ ਹੈ। ਸਾਰੀਆਂ ਮੋਰਲ ਵੈਲਿਊਜ਼ ਲਿਖ ਦੇਣੀਆਂ, ਸਦਾਚਾਰਕ ਗੁਣਾਂ ਨੂੰ ਅਪਣਾਉਣ ਦੀ ਲੋੜ ਹੈ। ਸਿਆਣੇ ਕਹਿੰਦੇ ਹਨ ਵਿਹਲਾ ਮਨ ਸ਼ੈਤਾਨ ਦਾ ਘਰ, ਇਹ ਵੀ ਲਿਖ ਲਓ। ਸਿਆਣੇ ਕਹਿੰਦੇ ਹਨ ਵਿਹਲਾ ਮਨ ਸ਼ੈਤਾਨ ਦਾ ਘਰ। ਮਨ ਨੂੰ ਜਿੱਤਣ ਲਈ ਸਭ ਨਾਲ ਪਿਆਰ ਨਾਲ ਬੋਲੋ, ਨੇਕ ਕਮਾਈ ਕਰੋ, ਚੰਗੀ ਸੋਚ ਰੱਖੋ, ਆਪਣੇ ਮਨ ਨੂੰ ਬੁਰਾਈਆਂ ਵੱਲ ਨਾ ਜਾਣ ਦਿਓ। ਇਹ ਆਪਣੀ ਲੈਂਗੁਏਜ ਲਿਖ ਲਓ। ਸਿਆਣੇ ਕਹਿੰਦੇ ਹਨ ਵਿਹਲਾ ਮਨ ਸ਼ੈਤਾਨ ਦਾ ਘਰ। ਆਪਣੇ ਮਨ ਨੂੰ ਚੰਗੇ ਕੰਮਾਂ ਵਿੱਚ ਲਗਾਈ ਰੱਖੋ ਤਾਂ ਜੋ ਤੁਹਾਡਾ ਮਨ ਨਾ ਭਟਕੇ। ਠੀਕ ਹੈ ਬੱਚੇ, ਥੈਂਕ ਯੂ ਸੋ ਮਚ।